ਨੀ ਹੂੰ ਤੇ ਗਲਕਾਂਦ। ਅੱਛਾ ਫਿਰ ਉਹ ਸੁੱਟੇਗੀ ਦੁੱਧ ਜਿੰਨਾ ਮੱਝ ਤਗੜੀ ਹੈ ਤੇ ਮੱਝ ਤਗੜੀ ਹੈ ਆ ਜਿਸਮਾਨੀ ਤੌਰ ਤੇ ਤਗੜੀ ਹੋਵੇ। ਜੇ ਤੇ ਨਹੀਂ ਕੱਖ ਵੀ ਕਰਦੀ ਉਹਦੇ ਦੁੱਧ ਵੱਲ ਧਿਆਨ ਦਿਓ, ਝੱਗ ਦਿੰਦੀ ਹੈ ਪਈ ਜਾਂ ਨਹੀਂ ਦਿੰਦੀ ਪਈ, ਉਸ ਹਿਸਾਬ ਨਾਲ ਉਹਨੂੰ ਰੂਟੀਨ ਨਾਲ ਹੂੰ ਉਹਦਾ ਗਜ਼ਾ ਦਿਓ ਜਿੰਨੀ ਕਵਾਈ ਉਹ ਚੱਲੇ। ਜੇ ਝੱਗ ਨਹੀਂ ਦਿੰਦੀ ਪਈ ਫਿਰ ਕੀ ਕਰਨਾ ਚਾਹੀਦਾ? ਫਿਰ ਉਹਨੂੰ ਗਰਮ ਕਰਨਾ ਚਾਹੀਦਾ ਕਿਉਂਕਿ ਉਹ ਝੱਗ ਗਰਮ ਅੰਦਰੋਂ ਨਹੀਂ ਠੰਡ ਖਾਂਦੀ ਹੈ। ਇੱਕ। ਅੱਛਾ ਗਰਮ ਕਰੋ ਉਹਨੂੰ ਅੱਛਾ। ਤੇ ਫਿਰ ਜਿਹੜਾ ਨਾ ਉਹ ਆਪਣੀ ਸਿਹਤ ਸੈੱਟ ਕਰੇਗੀ, ਅੱਛਾ। ਫਿਰ ਦੁੱਧ ਦੇਗੀ ਜਿੰਨਾ ਆਖੋਗੇ। ਠੀਕ ਹੈ। ਅੱਛਾ ਅਲੀ ਭਾਈ ਇਹ ਦੱਸੋ ਕਿ ਤੁਸੀਂ ਜਾਨਵਰਾਂ ਦਾ ਕੰਮ ਕਿੰਨੇ ਅਰਸੇ ਤੋਂ ਕਰ ਰਹੇ ਹੋ? ਮੈਂ ਜੀ 7 ਸਾਲ ਦਾ ਹਾਂ, ਉਦੋਂ ਦਾ ਮੈਂ ਜਾਨਵਰ ਹਾਂ। ਜਾਨਵਰਾਂ 'ਚ? ਹਾਂਜੀ। ਤੇ ਇਸ ਟਾਈਮ ਤੁਸੀਂ ਟੋਟਲ ਬੱਕਰੀਆਂ, ਭੇਡਾਂ, ਮੱਝਾਂ, ਗਾਵਾਂ, ਮੁਰਗੀਆਂ ਕਿੰਨੇ ਕੁ ਜਾਨਵਰ ਸੰਭਾਲ ਰਹੇ ਹੋ ਇਸ ਡੇਰੇ 'ਤੇ? ਇਸ ਡੇਰੇ ਤੇ ਮੇਰੇ ਕੋਲ 35 ਤੋਂ 40 ਡੰਗਰ। ਕਿਹੜੇ ਕਿਹੜੇ ਜਾਨਵਰ ਨੇ? ਭੇਡ ਹੈ, ਬੱਕਰੀ ਹੈ ਤੇ ਗਾਈਆਂ ਨੇ, ਹੂੰ ਲੇਲੇ ਨੇ ਹੂੰ ਤੇ ਜਿਹੜਾ ਨਾ ਕੱਟੇ ਬੱਚੇ ਨੇ, ਮੱਝਾਂ ਨੇ। ਕਿੰਨੇ ਬੰਦੇ ਮਿਲ ਕੇ ਸੰਭਾਲਦੇ ਹੋ? 3। 3 ਬੰਦੇ ਆਰਾਮ ਨਾਲ ਸੰਭਾਲ ਲੈਂਦੇ ਹੋ? ਹਾਂਜੀ। ਕੀ ਗੱਲ ਹੈ ਕਿ ਤੁਸੀਂ ਇੰਨੀਆਂ ਕਿਸਮ ਦੇ ਜਾਨਵਰ ਇਕੱਠੇ ਰੱਖ ਲੈਨੇ? ਸਾਨੂੰ ਜ਼ਾਫਾ ਇਹਨਾਂ ਚ ਇੱਕ ਖੰਗੜੀ ਹੋਏ, ਦੂਸਰੀ ਦੇ ਰਹੀ ਹੈ ਗਾਂ ਦੁੱਧ ਦੇ ਰਹੀ। ਠੀਕ ਹੈ ਜਿਹੜੇ ਤੇ ਕਿ ਨਾ ਹੈ ਮੱਝ ਗਾਂ ਖੰਗੜੀ ਹੈ, ਮੱਝ ਦੇਗੀ ਦੁੱਧ। ਠੀਕ ਹੈ ਜੋ ਬੱਕਰੀਆਂ ਨੇ ਤੇ ਉਹਨਾਂ ਨੂੰ ਜ਼ਬਾ ਕਰੀਦਾ, ਕੁਰਬਾਨੀ ਲਾਈਦਾ ਲੈ ਲਿਆ। ਠੀਕ ਹੈ। ਐਕਸਟਰਾ ਫਾਇਦਾ ਹੈ ਨਾ। ਯਾਨੀ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਤੁਸੀਂ ਮੁxtਲਿਫ ਅਨਵਾਅ ਦੇ ਜਾਨਵਰ ਇਸ ਵਾਸਤੇ ਰੱਖੇ ਨੇ ਕਿ ਮੁxtਲਿਫ ਔਕਾਤ 'ਚ ਮੁxtਲਿਫ ਜ਼ਰੂਰਤਾਂ ਤੁਸੀਂ ਉਹਨਾਂ ਪੂਰੀਆਂ ਕਰ ਲੈਂਦੇ ਹੋ। ਹਾਂਜੀ। ਕਿਸੇ ਟਾਈਮ ਮੱਝ ਦੁੱਧ ਦੇ ਰਹੀ ਹੈ, ਕਿਸੇ ਟਾਈਮ ਗਾਂ ਦੁੱਧ ਦੇ ਰਹੀ ਹੈ। ਛੋਟੀ ਜ਼ਰੂਰਤ ਹੈ ਤੁਸੀਂ ਬੱਕਰੀ ਭੇਡ ਨੂੰ ਸੇਲ ਕਰ ਸਕਦੇ ਹੋ, ਬਿਲਕੁਲ। ਜਾਂ ਥੋੜਾ ਦੁੱਧ ਚਾਹੀਦਾ ਫਿਰ ਵੀ ਤੁਸੀਂ ਇਹਨਾਂ ਕੋਲ ਲੈ ਸਕਦੇ ਹੋ। ਜਦਕਿ ਅਗਰ ਜ਼ਿਆਦਾ ਮਿਕਦਾਰ ਤੁਹਾਨੂੰ ਪੈਸੇ ਚਾਹੀਦੇ ਨੇ ਤੁਸੀਂ ਵੱਡੇ ਜਾਨਵਰ ਸੇਲ ਕਰ ਸਕਦੇ ਹੋ। ਬਿਲਕੁਲ। ਠੀਕ ਹੈ। ਇਕੱਠੇ ਰੱਖਣ 'ਚ ਕੋਈ ਨੁਕਸਾਨ ਤਾਂ ਨਹੀਂ? ਨਹੀਂ। ਆਸਾਨੀ ਨਾਲ ਰੱਖੇ ਜਾ ਸਕਦੇ ਨੇ? ਹਾਂਜੀ। ਕੀ ਫਾਇਦਾ ਹੈ ਇਸ ਤੋਂ ਇਲਾਵਾ ਇਕੱਠੇ ਰੱਖਣ ਦਾ? ਇਕੱਠੇ ਰੱਖਣ ਦਾ ਇਹ ਫਾਇਦਾ ਹੈ ਕਿ ਜਿਹੜਾ ਨਾ ਛੋਟੇ ਜਾਨਵਰ ਇਹਨਾਂ ਨੂੰ ਵੇਚੀਏ, ਇਹਨਾਂ ਦਾ ਸਾਲ ਦਾ ਪੱਠਾ ਬਣਦਾ। ਅੱਛਾ। ਵੱਡਿਆਂ ਦਾ? ਵੱਡਿਆਂ ਦਾ। ਠੀਕ ਹੈ। ਛੋਟਿਆਂ ਨੂੰ ਵੇਚ ਕੇ ਵੱਡਿਆਂ ਦਾ ਪੱਠਾ ਬਣਾ ਲਓ, ਠੀਕ ਹੈ। ਉਹਨਾਂ ਦੇ ਪੈਸਿਆਂ ਨਾਲ। ਸਹੀ ਹੋ ਗਿਆ। ਘਰੋਂ ਦੇ ਨਾਲ ਲਾਣੇ ਪੈਣਗੇ। ਹਾਂਜੀ। ਦੂਸਰੇ ਨੰਬਰ ਤੇ ਇਹਨਾਂ ਦਾ ਇਹ ਫਾਇਦਾ ਹੈ ਕਟੀਆਂ ਨੇ ਉਹ ਸੂਣ ਵਾਲੀਆਂ ਹੋ ਜਾਂਦੀਆਂ ਨੇ 3 ਸਾਲਾਂ ਦੇ ਵਿੱਚ। ਸਹੀ ਹੋ ਗਿਆ। ਉਸ ਤੋਂ ਬਾਅਦ ਜਿਹੜਾ ਨਾ ਇਹਨਾਂ ਨੂੰ ਧਿਆਨ ਦਈਏ ਤੇ ਅੱਛਾ ਜ਼ਿਆਦਾ ਇਜ਼ਾਫਾ ਹੈ। ਕੱਟੇ ਗੁੱਟੇ ਵੀ ਵੇਚ ਲੈਂਦੇ ਹੋ? ਹਾਂਜੀ। ਅਲੀ ਭਾਈ ਮੈਂ ਕੱਟਿਆਂ ਦੇ ਹਵਾਲੇ ਨਾਲ ਹੀ ਸਵਾਲ ਕਰਨ ਲੱਗਾ ਸਾਂ ਕਿ ਕੁਝ ਲੋਕ ਜਾਂ ਅਕਸਰ ਲੋਕ ਬਲਕਿ ਇਹ ਕਹਿੰਦੇ ਨੇ ਕਿ ਛੋਟੇ ਕੱਟੇ ਬੱਚੇ ਰੱਖਣ 'ਚ ਫਾਇਦਾ ਨਹੀਂ ਹੁੰਦਾ। ਮਾਸ਼ਾਅੱਲਾ ਮੈਂ ਤੁਹਾਡੇ ਡੇਰੇ 'ਤੇ ਦੇਖਿਆ ਕਿ ਹਰ ਏਜ ਦਾ ਜਾਨਵਰ ਹੈ, ਛੋਟਾ ਵੀ ਹੈ, ਦਰਮਿਆਨਾ ਵੀ ਹੈ, ਤਿਆਰ ਵੀ ਹੈ ਤੇ ਵੱਡਾ ਵੀ ਹੈ। ਤੁਸੀਂ ਇੰਨੀ ਮੁxtਲਿਫ ਕਿਸਮ ਦੇ ਜਾਨਵਰ ਰੱਖੇ ਨੇ ਛੋਟੀ ਤੋਂ ਲੈ ਕੇ ਵੱਡੀ ਏਜ ਤੱਕ, ਤੁਸੀਂ ਕੀ ਕਹਿੰਦੇ ਹੋ ਕਿ ਇਹਨਾਂ 'ਚ ਕੋਈ ਨੁਕਸਾਨ ਹੈ ਜਾਂ ਛੋਟੇ ਜਾਨਵਰ ਸੇਲ ਕਰ ਛੱਡਣੇ ਚਾਹੀਦੇ ਨੇ? ਛੋਟੇ ਮੈਂ ਜੀ ਇਹ ਛੋਟੇ ਜਾਨਵਰ ਲੈਣ ਡਿਆ, ਮੁੱਲ ਵੀ ਸਗੋਂ ਹਾਂ ਇਹ ਲੈਣ ਡਿਆ 7-7.5 ਦਾ ਇੱਕ। ਅੱਗੇ ਮੈਂ ਵੇਚਿਆ 20-21-22 ਤੱਕ। ਠੀਕ ਹੈ। ਉਹ ਹੀ ਜਾਨਵਰ ਮਹੀਨਾ ਪੱਠੇ ਪਾ ਕੇ। ਅੱਛਾ। ਜਿਹੜਾ 7,000 ਦਾ ਲਿਆ ਉਹ 19-20 ਦਾ ਵੇਚ ਗਿਆ। ਅੱਛਾ। ਸਾਨੂੰ ਵੱਢ ਖਾਂਦਾ। ਯਾਨੀ ਛੋਟੇ ਜਾਨਵਰ 'ਚ ਫਾਇਦਾ ਹੈ। ਫਾਇਦਾ ਤੇ ਜਾਨਵਰ ਤੁਹਾਡੇ ਮਾਸ਼ਾਅੱਲਾ ਸਾਰੇ ਹੀ ਠੀਕ ਨੇ? ਕਿਆ ਤੁਹਾਡੇ ਛੋਟੇ ਜਾਨਵਰ ਮਰਦੇ ਵੀ ਨੇ? ਕਹਿੰਦੇ ਨੇ ਛੋਟੇ ਮਾਰਦੇ ਬੜੇ ਨੇ। ਨਹੀਂ ਜੀ, ਛੋਟੇ ਜਾਨਵਰ ਬੜੀ ਅਸੀਂ ਸਾਂਭ ਕਰਨੇ ਆ ਪਏ, ਉਹਨਾਂ ਨੂੰ ਇੰਜੈਕਸ਼ਨ ਦੇਈਦੇ ਨੇ ਟਾਈਮ ਨਾਲ। ਠੀਕ ਹੈ। ਉਹ ਨਹੀਂ ਜਿਹੜਾ ਨਾ ਮਰਦੇ। ਛੋਟੇ ਜਦੋਂ ਬੱਚਾ ਪੈਦਾ ਹੁੰਦਾ ਹੈ ਉਦੋਂ ਨੂੰ ਕਿਸ ਕਿਸਮ ਦੇ ਇੰਜੈਕਸ਼ਨ ਜਾਂ ਕਿਹੜੀਆਂ ਚੀਜ਼ਾਂ ਦਿੰਦੇ ਹੋ ਕਿ ਤੁਹਾਡੇ ਜਾਨਵਰ ਸੇਫ ਰਹਿੰਦੇ ਨੇ, ਮਹਿਫੂਜ਼ ਰਹਿੰਦੇ ਨੇ? ਉਹਨਾਂ ਨੂੰ ਜਿਹੜਾ ਨਾ 3 ਦਿਨਾਂ ਬਾਅਦ ਟੀਕਾ ਲੱਗਦਾ ਹੈ ਜਿਹੜਾ ਨਾ ਹਿਫਾਜ਼ਤੀ, ਅੱਛਾ। ਉਹ ਲਗਵਾਈਦਾ। ਅੱਛਾ। ਉਸ ਤੋਂ ਬਾਅਦ ਨਹੀਂ, ਮੈਂ ਖੁਦ ਲਾਣਾ। ਕੀ ਨਾਂ ਟੀਕੇ ਦਾ? ਟੀਕੇ ਦਾ ਨਾਂ ਤੇ ਨਹੀਂ ਯਾਦ। ਅੱਛਾ ਡਾਕਟਰ ਹੀ ਦੱਸ ਦਿੰਦੇ ਜੀ। ਉਹ ਮੈਂ ਲਿਆ ਕੇ ਲਾਣਾ ਵਾ। ਯਾਨੀ ਤੁਸੀਂ ਮੈਡੀਕਲ ਸਟੋਰਾਂ ਨੂੰ ਕਹਿੰਦੇ ਫਾਸਟ ਟੀਕਾ ਜਾਨਵਰਾਂ ਵਾਸਤੇ ਦੇ ਦੇ? ਹਾਂਜੀ। ਫ੍ਰੀ ਆਨੇ ਨਾ ਸਾਡੇ ਕੋਲ। ਉਹਦੇ ਨਾਲ ਜਿਹੜਾ ਨਾ ਟੀਕੇ ਛਕੇ ਲਿਆ ਕੇ ਲਾਏ। ਕੁਝ ਲੋਕ ਇਹਨਾਂ ਜਾਨਵਰਾਂ ਨੂੰ ਬਹੁਤ ਸਮਝਦੇ ਨੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਮਸ਼ਵਰਾ ਦੇਵੋਗੇ? ਯਾਨੀ ਛੋਟੇ ਜਾਨਵਰ ਉਹਨਾਂ ਨੂੰ ਖਵਾਉਣਾ ਪੈਂਦਾ ਹੈ, ਵੱਡੇ ਹੁੰਦੇ ਨੇ ਜਾਂ ਕੱਟੀਆਂ ਝੋਟੇ ਕਹਿੰਦੇ ਅਸੀਂ ਨਹੀਂ ਪਾਲਣੇ? ਸਾਡੀ ਤਾਂ ਰਾਏ ਆ ਵੇ ਕਿ ਜਿਹੜੇ ਇਹਨਾਂ ਛੋਟੇ ਆ ਸਗੋਂ ਫਾਇਦੇਮੰਦ ਨੇ, ਕਿਉਂਕਿ ਵੇਖੋ ਮੱਝ ਛੋਟੇ ਤੋਂ ਹੀ ਬਣਦੀ ਹੈ ਵੱਡੀ। ਬਿਲਕੁਲ। ਤੇ ਛੋਟੇ ਨੂੰ ਨਾ ਰੱਖਾਂਗੇ ਤੇ ਵੱਡੀ ਕਿੰਜ ਬਣੇਗੀ। ਜ਼ਿੰਦਾਬਾਦ, ਜ਼ਬਰਦਸਤ। ਅੱਛਾ ਸਰ, ਇਹ ਦੱਸੋ ਕਿ ਕਈ ਜਾਨਵਰ ਜਿਹੜੇ ਨੇ ਆਪਣੀ ਉਮਰ 'ਚ ਆ ਜਾਂਦੇ ਨੇ, ਮਤਲਬ ਕਿ ਜਿਸ ਤਰ੍ਹਾਂ ਗਾਏ ਜਾਂ ਝੋਟੀ ਤਿਆਰ ਹੋ ਜਾਂਦੀ ਹੈ ਲੇਕਿਨ ਉਹ ਬੋਲਦੀ ਨਹੀਂ, ਤੇ ਉਹਦਾ ਕੀ ਕੀਤਾ ਜਾਏਗਾ ਉਹ ਮਤਲਬ ਬੋਲ ਪਵੇ? ਉਹਦੇ ਲਈ ਜਿਹੜਾ ਨਾ 3 ਤੋਂ 4 ਦਿਨ ਲੂਣ ਦਿੱਤਾ ਜਾਂਦਾ ਉਹਨੂੰ। ਇਹ ਦੇਸੀ ਇਲਾਜ ਹੈ। ਦੇਸੀ ਇਲਾਜ। ਠੀਕ ਹੈ। ਨਾ ਫਿਰ ਵੀ ਬੋਲੇ ਫਿਰ ਮੈਡੀਕਲ ਤੋਂ ਲਿਆ ਕੇ ਇੰਜੈਕਸ਼ਨ ਲਾਏ। ਲੂਣ ਜਿਹੜਾ ਉਹ ਚਿੱਟਾ ਹਾਂਜੀ ਮੁੱਠ ਭਰ ਕੇ ਮੂੰਹ 'ਚ ਹਾਂਜੀ। ਜਾਂ ਕਿ ਪਾਣੀ 'ਚ ਮਿਕਸ ਕਰਕੇ? ਨਹੀਂ, ਪਾਣੀ 'ਚ ਨਹੀਂ, ਮੋਟਰ ਲੂਣ ਦੀ ਉਹਨੂੰ ਦਿਓ ਹਾਂ, ਜਾਂ ਚੋਖਰ 'ਚ ਮਿਕਸ ਕਰ ਲਓ। ਠੀਕ ਹੈ। ਅੱਛਾ, ਤੁਹਾਡੇ ਕੋਲ ਮੁxtਲਿਫ ਕਿਸਮ ਦੇ ਜਾਨਵਰ ਨੇ, ਗਾਏ ਵੀ ਤੁਹਾਡੇ ਵਲੈਤੀ ਲੱਗਦੀਆਂ ਨੇ। ਹਾਂਜੀ। ਇਹ ਦੱਸੋ ਕਿ ਜਦੋਂ ਗਰਮੀ ਆਉਂਦੀ ਹੈ ਹੀਟ ਬੜੀ ਮਨਾਉਂਦੀਆਂ ਨੇ, ਕਿਆ ਤੁਹਾਡੀਆਂ ਗਾਈਆਂ ਵੀ ਹੀਟ ਮਨਾਉਂਦੀਆਂ ਨੇ? ਨਹੀਂ। ਕੀ ਕਰਦੇ ਹੋ? ਕੁਛ ਵੀ ਨਹੀਂ। ਹਾਂਜੀ। ਕੀ ਪਾਉਂਦੇ ਹੋ ਉਹਨਾਂ ਨੂੰ ਕਿ ਹੀਟ ਨਹੀਂ ਕਰਦੀਆਂ, ਭੜਕਦੀਆਂ ਨਹੀਂ? ਉਹ ਨਸਲਾਂ ਹੁੰਦੀਆਂ ਜਿਹੜੀਆਂ ਘਰਕਦੀਆਂ ਨੇ, ਇਹ ਨਸਲਾਂ ਘਰਕਣ ਵਾਲੀਆਂ ਨਹੀਂ। ਇਹ ਕ੍ਰਾਸ ਨੇ? ਨਹੀਂ, ਇਹ ਪਿਓਰ ਵਲੈਤੀ। ਪਿਓਰ ਬਲੈਤੀ ਤੇ ਹੀਟ ਕਰਦੀਆਂ ਨੇ। ਹਾਂ,
ਤੁਹਾਡਾ ਕੀ ਤਜਰਬਾ ਹੈ? ਮੇਰਾ ਤਜਰਬਾ ਹੈ ਗਿਆ ਨਹੀਂ ਕਰਨੀ। ਕਿੰਨੇ ਸਾਲਾਂ ਤੋਂ ਰੱਖ ਰਹੇ ਹੋ ਪਿਓਰ ਐ ਵਾਲੀਆਂ? ਮੈਂ ਰੱਖੀਆਂ ਨੇ ਜਿਹੜਾ ਨਾ ਜੂੰ ਪਦਾਸ਼ ਹੋਇਆ ਨਾ ਸਾਡੇ ਵਾਲ ਕਿੰਨਾ ਦੁੱਧ ਦਿੰਦੀਆਂ ਜ਼ਿਆਦਾ ਤੋਂ ਜ਼ਿਆਦਾ? ਇਹ ਮੇਰੇ ਕੋਲ ਵੱਡੀ ਹੈ ਵੱਛੀ, ਇਹਦੀ ਮਾਂ ਦਿੱਤੀ ਹੈ ਪੌਣੇ 2 ਲੱਖ ਦੀ। ਇਹਦੀ ਮਾਂ ਨੇ ਜਿਹੜਾ ਨਾ ਦਿੱਤਾ ਸਾਡੇ ਕੋਲ 25 ਕਿਲੋ ਦੁੱਧ 2 ਟਾਈਮ। ਅੱਛਾ, ਟੋਟਲ 5? ਹਾਂਜੀ, 22 ਵੀ ਕਿਸੇ ਟਾਈਮ ਵੀ ਹੋ ਸਕਦਾ ਹੈ, ਠੀਕ ਹੈ, ਪਰ ਜਿਹੜਾ ਨਾ 25 ਤੱਕ ਹੀ 25 ਗਿਆ। 26 ਇੱਥੇ ਹੀ ਰਿਹਾ। ਸਹੀ ਹੋ ਗਿਆ। ਉਸ ਤੋਂ ਬਾਅਦ ਗਾਈਆਂ ਜਿਹੜੀਆਂ ਨੇ ਮੇਰੇ ਅੱਬੇ ਹੋਰਾਂ ਨੇ ਖੜੀਆਂ ਨੇ ਜਿੱਥੇ ਨਹੀਂ ਲਾਉਂਦੇ ਨਮਾਇਸ਼ ਤੇ, ਹਾਂ, ਉੱਥੋਂ ਵੀ ਅੱਲਾਹ ਰੱਖੀ ਤੇ ਜਿੱਤ ਕੇ ਹੀ ਆਏ ਆ। ਉਹ ਕਿਹੜੀ ਜਗ੍ਹਾ ਤੇ ਖੜੀਆਂ ਹਜੇ? ਗੁਜਰਾਂ ਵਾਲੇ ਤੇ ਲਓ। ਅੱਛਾ, ਤੇ 25 ਕਿਲੋ ਦੁੱਧ ਜ਼ਿਆਦਾ ਤੋਂ ਜ਼ਿਆਦਾ ਹੋਇਆ ਤੁਹਾਨੂੰ? ਨਹੀਂ, ਨਮਾਇਸ਼ ਤੇ ਜਦੋਂ ਖੜੀਆਂ ਨਾ ਉਦੋਂ ਜ਼ਿਆਦਾ ਕਿੰਨਾ ਉਹਨਾਂ ਲਿਆ? ਕੋਲੋਂ ਬਹਿਣ ਉੱਠਣ ਨਹੀਂ ਹੁੰਦਾ, ਇਹਨਾਂ ਦੁੱਧ ਦੀ। ਉਹਨਾਂ ਕੋਲ ਕਿੰਨਾ ਤੁਸੀਂ ਲੈਂਦੇ ਰਹੇ ਹੋ? ਉਹਨਾਂ ਕੋਲੋਂ 50 ਕਿਲੋ ਦੇ ਨੇੜੇ 50 ਕਿਲੋ ਦੁੱਧ ਇਹਨਾਂ ਇਸ ਨਸਲ ਤੋਂ ਲੈਂਦੇ ਰਹੇ ਹੋ? ਨਹੀਂ, ਉਹਨਾਂ ਦੀ ਮਾਂ ਜਿਹੜੀ ਇਹਨਾਂ ਮਰ ਗਈ ਹੈ। ਅੱਛਾ, ਜਿਹੜੀ ਗਾਂ ਸੀ ਸਾਡੇ ਕੋਲ ਹਾਂ, ਹਾਂ। ਉਹ ਮਰ ਗਈ, ਜਿਹੜੀ ਵਿਨਰ ਸੀ? ਵਿਨਰ ਸੀ। 3 ਟਾਈਮ ਉਹਨੂੰ ਅਸੀਂ ਚੋਨੇ ਆ। 3 ਟਾਈਮ ਚੋ ਕੇ 50 ਕਿਲੋ ਦੁੱਧ ਤੱਕ ਉਹ ਦੁੱਧ ਦਿੰਦੀ ਸੀ? ਹਾਂਜੀ, ਜ਼ਬਰਦਸਤ 2 ਥਾਂ ਚੰਗਾ ਕੇ ਹੂੰ, 8 ਕਿਲੋ ਬਾਲਟੀ 3 ਟਾਈਮ ਦਿੰਦੀ ਹੈ। ਕੀ ਬਾਤ ਹੈ, ਕੀ ਬਾਤ ਹੈ, ਮਾਸ਼ਾਅੱਲਾ। ਅੱਛਾ, ਤੁਹਾਡੇ ਇਸ ਟਾਈਮ ਜਿਹੜੀ ਮੱਝਾਂ ਜਾਂ ਗਾਈਆਂ ਮੌਜੂਦ ਨੇ, ਇਹਨਾਂ ਚੋਂ ਗਾਈਆਂ ਤੋਂ ਇਲਾਵਾ ਮੱਝਾਂ ਹਾਈਐਸਟ ਦੁੱਧ ਕਿੰਨਾ ਦੇ ਰਹੀਆਂ? ਮੱਝਾਂ ਦੇ ਰਹੀਆਂ 2 ਮਣ ਦੁੱਧ। ਕਿੰਨੀਆਂ ਨੇ ਟੋਟਲ ਮੱਝਾਂ? 4 4 ਮੱਝਾਂ ਦੁੱਧ ਵਾਲੀਆਂ, ਹਾਂਜੀ। ਤੇ ਉਹ ਚ ਗਾਈਆਂ ਵੀ ਸ਼ਾਮਲ ਨੇ? ਨਹੀਂ, ਗਾਈਆਂ ਤੋਂ ਲੈਦਾ ਦੁੱਧ ਜਿਹੜਾ ਨਾ। ਜਿਹੜੀਆਂ 4 ਮੱਝਾਂ ਨੇ 2 ਮਣ ਉਹ ਦੇ ਰਹੀਆਂ ਨੇ, ਹਾਂਜੀ। ਤੇ ਗਾਈਆਂ ਕਿੰਨਾ ਦੇ ਰਹੀਆਂ ਨੇ? ਗਾਈਆਂ ਵਿੱਚ 2 ਹੀ ਦੇ ਰਹੀਆਂ ਦੁੱਧ। ਉਹ ਕਿੰਨਾ ਦੇ ਛੱਡਦੇ ਨੇ? ਇੱਕ ਦੇ ਅੰਡੀ ਹੈ 12 ਕਿਲੋ ਤੇ ਇੱਕ ਦੇ ਅੰਡੀ ਹੈ 16 ਕਿਲੋ। ਯਾਨੀ 12 ਜਮਾ 16 ਹੋ ਗਿਆ 28 ਕਿਲੋ। 2.5 ਕਿਲੋ ਦੇ 28 ਕਿਲੋ ਗਾਈਆਂ ਦਾ ਤੁਹਾਨੂੰ ਮਿਲ ਰਿਹਾ, 80 ਕਿਲੋ ਮੱਝਾਂ ਦਾ। ਹਾਂਜੀ। ਕੋਲ ਤੁਹਾਡੇ 6 ਜਾਨਵਰ ਦੁੱਧ ਦੇ ਰਹੇ ਨੇ। ਬਿਲਕੁਲ। ਜ਼ਿੰਦਾਬਾਦ। ਤੁਸੀਂ ਆਪਣੀ ਜਾਨਵਰਾਂ ਦੀ ਖਾਤਰ ਕੀ ਕਰ ਰਹੇ ਹੋ, ਕੀ ਸੇਵਾ ਕਰ ਰਹੇ ਹੋ ਕਿ ਜਾਨਵਰ ਇੰਨਾ ਅੱਛਾ ਦੁੱਧ ਦੇ ਰਹੇ ਨੇ? ਅਸੀਂ ਇਹਨਾਂ ਨੂੰ ਤੂੜੀ ਭਾਂਡੇ ਆ, ਨਾਲ ਭਾਂਡੇ ਆ ਵੱਡਾ, ਅੱਛਾ, ਨਾਲ ਬਰਸੀਨ ਭਾਂਡੇ ਆ, ਨਾਲ ਭਾਂਡੇ ਆ ਇਹਨਾਂ ਨੂੰ ਕਣਕ। ਠੀਕ ਹੈ। ਇਹਦੀ ਵਜ੍ਹਾ ਤੋਂ ਆਪਣਾ ਪਾਣੀ ਪੱਠਾ ਹੋ ਰਿਹਾ ਤੇ ਦੁੱਧ ਜ਼ਿਆਦਾ ਦਿੰਦੀਆਂ। ਤੁਹਾਡੇ ਇਹਨਾਂ ਸਾਰਿਆਂ ਪੱਠਿਆਂ 'ਚ ਤੁਸੀਂ ਬੈਸਟ ਪੱਠਾ ਕਿਹਨੂੰ ਆਖੋਗੇ? ਕਣਕ, ਬਰਸੀਮ ਔਰ ਤੂੜੀ ਔਰ ਮੰਡਾ? ਮੰਡਾ ਚਲੋ ਐਕਸਟਰਾ ਕਰ ਲਓ, ਪੱਠਿਆਂ 'ਚ ਕਰ ਲਓ। ਬੈਸਟ ਜਿਹੜਾ ਨਾ ਉਹ ਹੈ ਕਣਕ ਵੀ ਤੇ ਕਣਕ। ਕਣਕ ਬੈਸਟ ਹੈ। ਹਾਂਜੀ, ਮੰਡਾ ਕਿੰਨਾ ਪਾਉਂਦੇ ਹੋ ਫੀ ਜਾਨਵਰ ਔਰ ਕਿਹੜਾ ਪਾਉਂਦੇ ਹੋ? 2 ਕਿਲੋ 2.5 ਕਿਲੋ ਟਾਈਮ ਇਹ ਬੜੇਵਿਆਂ ਦੀ ਖਾਲ। 2 ਕਿਲੋ 2.5 ਕਿਲੋ ਬਣੀਆਂ ਦੀ ਖਲ ਇੱਕ ਟਾਈਮ ਦੀ, 2.5 ਕਿਲੋ ਦੂਸਰੇ ਟਾਈਮ। ਹਾਂਜੀ, ਕਿਆ ਇਸ ਤੋਂ ਇਲਾਵਾ ਕੋਈ ਹੋਰ ਵੰਡਾ ਪਾਉਂਦੇ ਹੋ? ਹੋਰ ਦਲੀਆ ਨਹੀਂ, ਜਾਂ ਕਰਾ ਜਾਂ ਨਹੀਂ ਚੋਖਰ? ਪਾਇਆ ਕੋਈ, ਸਿਰਫ ਖਲ ਵੜੇਵੇਂ ਦੀ? ਬੜੇਵੇਂ। ਠੀਕ ਹੈ। ਅੱਛਾ ਸਰ, ਤੁਸੀਂ ਇਹ ਦੱਸੋ ਕਿ ਅਗਰ ਕੋਈ ਜਾਨਵਰ ਹੈ, ਅੱਛਾ ਜਾਨਵਰ ਹੈ, ਖੁਦਾਨ ਹਾਸਤਾ ਧਰੂ ਗਿਆ, ਟਾਈਮ ਤੋਂ ਪਹਿਲੇ ਸੋ ਗਿਆ, ਉਹਨੂੰ ਰੂਟੀਨ 'ਚ ਦੁੱਧ ਚ ਲਿਆਉਣ ਵਾਸਤੇ ਕੀ ਕਰਨਾ ਚਾਹੀਦਾ, ਕੀ ਦੇਣਾ ਚਾਹੀਦਾ? ਉਹਨੂੰ ਚੀਨੀ ਦੇਣੀ ਚਾਹੀਦੀ ਹੈ। ਅੱਛਾ, ਦੂਸਰੇ ਤੇ ਕਾੜਾ ਦੇਣਾ ਚਾਹੀਦਾ ਉਹਨੂੰ ਬਣਾ ਕੇ। ਦਾ ਨਾ ਇਹ ਮੇਰੇ ਦੇਣ ਚ ਨਹੀਂ ਆ ਰਿਹਾ। ਗਲਕੰਦ? ਨਹੀਂ ਨਹੀਂ, ਕਾੜਾ ਦਿੰਦੇ ਆ ਉਹਨੂੰ ਜਿਹੜਾ ਨਾ ਇੱਕ ਮਿੰਟ ਜੀ। ਮਲਾਠੀ ਦਾ ਕਾਵਾ ਬਣਾ ਕੇ ਉਹਨਾਂ ਨੂੰ ਦੇਈਦਾ। ਕਾਵਾ? ਹਾਂਜੀ। ਕਿੰਨੀ ਮਲੱਠੀ ਪਾਣੀ ਹੈ ਤੇ ਤਿਆਰ ਕਿਸ ਤਰ੍ਹਾਂ ਕਰਨਾ ਹੈ? ਤਿਆਰ ਉਹਨਾਂ ਨੂੰ ਅੱਗ ਤੇ ਕਰਨਾ ਹੈ, ਪਾਣੀ ਵਿੱਚ ਪਾ ਕੇ ਕਿਲੋ ਪਾ ਲਓ ਹੂੰ ਜਾਂ ਅੱਧਾ ਕਿਲੋ ਪਾ ਲਓ ਪਾਣੀ। ਹੂੰ। ਜਿਸ ਰੂਟੀਨ ਦਾ ਡੰਗਰ ਹੋਏਗਾ ਉਸ ਰੂਟੀਨ ਨਾਲ ਪਾਣੀ ਉਹਨੂੰ ਮਿਕਦਾਰ ਦੇ ਵਿੱਚ ਦੇਣਾ। ਅੱਛਾ, ਫੇਰ ਜਿਹੜਾ ਨਾ ਉਹ ਦੇਗਾ। ਕਿੰਨੇ ਦਿਨ ਤੱਕ ਦੇਣਾ ਚਾਹੀਦਾ 3 ਦਿਨ। ਮਲੱਠੀ ਦਾ ਕਾਵਾ? ਹਾਂਜੀ। ਮਲੱਠੀ ਕਿੰਨੀ ਪਾਣੀ ਚਾਹੀਦੀ? ਮਲਾਠੀ ਜਿੰਨਾ ਡੰਗਰ ਦਾ ਵਜ਼ਨ ਹੈ ਨਾ ਹੂੰ ਉਹਦੇ ਤੋਂ ਹਿਸਾਬ ਲਾ ਲੈਣਾ ਵੀ ਇੰਨਾ ਉਹ ਟਾਈਮ ਦਾ ਚੁੱਕਦੀ ਹੈ ਭਾਈ। ਪਾ ਚੁੱਕਦੀ ਹੈ, ਸਟਾਕੀ ਚੁੱਕਦੀ ਹੈ, ਐਸ ਰੂਟੀਨ ਨਾਲ। ਇਹ ਤੇ ਹੋ ਗਿਆ ਨਾ ਤਰੂਈ ਮੱਝ ਦੇ ਦੁੱਧ ਤੇ ਲਿਆਉਣ ਵਾਸਤੇ। ਹਾਂਜੀ ਤੇ ਜੇਕਰ ਮੱਝ ਦਾ ਬੱਚਾ ਜਾਂ ਗਾਂ ਦਾ ਬੱਚਾ ਖੁਦਾ ਨਾ ਖਾਸਤਾ ਪੇਟ 'ਚ ਮਰ ਜਾਂਦਾ ਹੈ, ਹਾਂਜੀ। ਮਤਲਬ ਡਿਲੀਵਰੀ ਸਹੀ ਨਹੀਂ ਹੁੰਦੀ, ਫਿਰ ਉਹਦਾ ਕੀ ਹੱਲ ਹੈ? ਫਿਰ ਡਾਕਟਰ ਬੁਲਾਉਣਾ ਹੱਲ ਹੈ ਜਾਂ ਕੁਝ ਹੋਰ ਵੀ ਹੈ? ਨਹੀਂ, ਉਹਦਾ ਹੱਲ ਹੈ ਇਹ ਕਿ ਅੱਲਾ ਤੇ ਡੋਰ ਰੱਖੀ ਦੀ ਕੁਛ ਤੇ ਕੁਛ ਜਿਹੜਾ ਨਾ ਡਾਕਟਰ ਖਿੱਚਦੇ ਨੇ ਜਾ। ਡਾਕਟਰ ਜਾ ਕੇ ਜੀ? ਹਾਂਜੀ। ਤੇ ਡਾਕਟਰ ਜਾ ਕੇ ਖਿੱਚ ਲੈਣ ਤੇ ਮੱਝ ਬਚ ਜਾਂਦੀ, ਉਹਦਾ ਦੁੱਧ ਚ ਜਾਂ ਉਂਝ ਕੋਈ ਮਸਲਾ ਤਾਂ ਨਹੀਂ ਬਣਦਾ? ਨਹੀਂ, ਮਰ ਵੀ ਜਾਂਦੀ ਹੈ, ਪੇਟ 'ਚ ਇਨਫੈਕਸ਼ਨ ਹੋ ਜਿਹੜਾ ਜਾਂਦਾ ਨਾ ਮਰਦੀਆਂ ਨੇ। ਅਗਰ ਦੇਰ ਹੋਈ ਹੈ ਤੇ ਹਾਂਜੀ। ਬਰ ਵਕਤ ਪਤਾ ਚੱਲ ਜਾਏ, ਔਰ ਅਗਰ ਬਰ ਵਕਤ ਨਾ ਪਤਾ ਚਲੇ ਫਿਰ ਮੱਝ ਰਿਸਕ ਤੇ ਆ ਜਾਂਦੀ ਹੈ। ਮੱਝ ਜਿਹੜਾ ਨਾ ਉਹ ਪੱਠੇ ਘੱਟ ਖਾਏਗੀ, ਆਫਰੀ ਉਫਰੀ ਰਹੇਗੀ, ਕਿਉਂ ਤਕਲੀਫ ਜੋ ਹੁੰਦੀ ਹੈ, ਪੇਟ ਫੁੱਲ ਹੋਇਆ ਰਹੇਗਾ ਉਹਦਾ 24 ਘੰਟੇ। ਪੱਠੇ ਘੱਟ ਖਾਏਗੀ। ਯਾਨੀ ਅਗਰ 1-2 ਦਿਨ ਚ ਪਤਾ ਚੱਲ ਜਾਏ ਤੇ ਮੱਝ ਬਚ ਜਾਏਗੀ। ਬਿਲਕੁਲ ਬਾਤ। ਅਗਰ ਹਫਤਾ ਡੇਢ ਹੋ ਗਿਆ, ਓਵਰ ਹੋ ਗਿਆ ਕੰਮ, ਤੇ ਫਿਰ ਮੁਸ਼ਕਲ ਹੈ। ਫੇਰ ਮੁਸ਼ਕਲ। ਮੱਝ ਗਾਂ ਨੂੰ ਫਾਰਾ ਹੋਈਏ ਫਿਰ ਕੀ ਕਰਨਾ ਚਾਹੀਦਾ? ਫਾਰਾ ਆਈ ਉਹਨੂੰ ਹੁੱਕੇ ਦਾ ਪਾਣੀ ਦਿਓ, ਦੇਸੀ ਇਲਾਜ ਨਹੀਂ ਤੇ ਚਾਰ ਦਿਓ। ਚਾਰ ਦੇ ਸਿਰਕਾ, ਮੱਖਣ, ਐਂ ਦੀਆਂ ਚੀਜ਼ਾਂ ਦੇਣੀਆਂ ਦਿਓ, ਛਿੜਕਾ ਦੇ ਦਿਓ, ਠੀਕ ਹੋ ਉਹਦੇ ਜਾਏਗਾ। ਨਾਲ ਜਿਹੜਾ ਨਾ ਠੀਕ ਹੋਈਏ। ਅੱਛਾ, ਤੇ ਅਗਰ ਪਿੱਛਾ ਨਿਕਲ ਜਾਏ ਤੇ? ਪਿੱਛਾ ਨਿਕਲ ਜੇ ਤੇ ਉਹਨੂੰ ਕੇਲੇ ਦਾ ਪਾਣੀ ਦਿਓ ਜਾਂ ਚਾੜ ਕੇ ਨਾ ਉਹਦੇ ਨਾਲ ਧੋ ਕੇ ਬਰਫ਼ ਵਾਲੇ ਪਾਣੀ ਨਾਲ ਤੇ ਉਹਨੂੰ ਚਾੜਿਆ ਜਾਏ। ਚਾੜ ਕੇ ਫਿਰ ਉਹਨੂੰ ਦਿੱਤਾ ਜਾਏ ਕੇਲੇ ਦਾ ਪਾਣੀ ਕੱਢ ਕੇ ਤੇ ਉਹ ਠੀਕ ਹੋਈਏ। ਅੱਛਾ, ਇਹ ਤੇ ਹੋ ਗਿਆ ਨਾ ਪਿੱਛਾ ਨਿਕਲ ਆਉਣ ਦੀ ਸੂਰਤ 'ਚ। ਪਹਿਲੇ ਕੀ ਕੀਤਾ ਜਾਏ ਕਿ ਪਤਾ ਹੈ ਮੱਝ ਪਿੱਛਾ ਕੱਢਣ ਵਾਲੀ, ਤੁਹਾਨੂੰ ਪਹਿਲੇ ਕੀ ਦਈਏ ਜੋ ਪਿੱਛਾ ਹੀ ਨਾ ਕੱਢੇ? ਟੀਕੇ ਲੱਗਦੇ ਨੇ ਭਾਲਤੀ, ਉਹ ਲਾਈਦੇ ਨੇ। ਕੋਰਸ ਪੂਰਾ ਕਰਨਾ ਚਾਹੀਦਾ। ਹਾਂਜੀ।
ਫਿਰ ਪਿੱਛੇ ਤੋਂ ਬੱਚਾ ਜਾਂਦਾ ਠੀਕ ਹੈ ਬਲਾਲ ਸਾਹਿਬ ਪੁੱਛੋ ਕੁਛ ਹੈ ਰੂਟੀਨ ਦੱਸਿਓ ਜਰਾ ਆਪਣੇ ਜਾਨਵਰਾਂ ਦੀ ਸਵੇਰ ਤੋਂ ਲੱਗ ਕੇ ਸ਼ਾਮ ਤੱਕ। ਮਸਲਨ ਸਵੇਰ ਕਿੰਨੇ ਵਜੇ ਤੁਸੀਂ ਇਹਨਾਂ ਨੂੰ ਭਾੜਾ ਕਰਦੇ ਹੋ, ਕੀ ਪਾਉਂਦੇ ਹੋ, ਔਰ ਅੱਜ ਕੱਲ੍ਹ ਜਿਹੜਾ ਵੇ ਕਿਹੜਾ ਚਾਰਾ ਪਾ ਰਹੇ ਹੋ, ਵੰਡੇ 'ਚ ਕੀ ਪਾ ਰਹੇ ਹੋ? ਅਸੀਂ ਸਵੇਰ 3 ਵਜੇ ਉੱਠਦੇ ਜੀ। 3 ਵਜੇ ਉੱਠਦੇ ਹੋ, ਹਾਂਜੀ। ਠੀਕ ਹੋ ਗਿਆ। ਉਸ ਤੋਂ ਬਾਅਦ ਜੋ ਵੀ ਨਾ ਨਮਾਜ਼ ਨੂਮਾਜ਼ ਪੜ੍ਹ ਕੇ ਤਈਅਤ ਤੇ ਇਹਨਾਂ ਦੇ ਦੁਆਲੇ ਹੋ ਜਾਈਦਾ। ਜਿੰਦਾਬਾਦ। ਉਹ ਉਸ ਤੋਂ ਬਾਅਦ ਇਹਨਾਂ ਨੂੰ ਦੁੱਧ ਚੋ ਕੇ ਪੱਠਾ ਪਾਈਦਾ, ਸਟਾਲਾ ਤੂੜੀ ਤੇ ਕਣਕ। ਸਟਾਲਾ ਤੂੜੀ ਤੇ ਕਣਕ ਜਿਹੜੀ ਹੈ ਹਰੀ ਪਾ ਰਹੇ ਹੋ ਉਹਨੂੰ? ਹਾਂਜੀ ਠੀਕ ਹੈ। ਕਮਾਦ ਵੀ ਪਾ ਰਹੇ ਹੋ? ਕਮਾਦ ਵੀ ਪਾ ਰਹੇ। ਕਮਾਦ ਠੰਡਾ ਹੈ ਤੇ ਕਣਕ ਗਰਮ ਹੈ, ਹਾਂਜੀ। ਉਹਦੇ ਵਿੱਚ ਕੋਈ ਇੰਬੈਲੈਂਸ ਨਹੀਂ ਹੁੰਦਾ ਕੰਮ? ਨਹੀਂ, ਇਕੱਠਾ ਪਾਈਏ ਤੇ ਫਿਰ ਉਹ ਅੰਦਰ ਜਿਹੜਾ ਨਾ ਗੰਢ ਪੈ ਜਾਏਗੀ, ਰੁਕ ਅੱਛਾ। ਜਾਏਗਾ ਸਭ ਕੁਝ। ਉਹ ਕੀ ਹਿਸਾਬ, ਇਕੱਠਾ ਤੋਂ ਮੁਰਾਦ ਕੀ ਬੰਨ ਹੈ? ਜਿਵੇਂ ਡੰਗਰ ਨੂੰ ਆਪਣਾ ਨਹੀਂ ਹੋ ਜਾਂਦਾ, ਦੋ ਛਾਵਾਂ ਭਾਰੀਆਂ ਨੇ, ਇਹਨਾਂ ਦਾ ਰੱਜ ਜਿਹੜਾ ਨਾ ਕਮਾਦ ਦਾ ਵੀ ਨਹੀਂ ਟੁੱਟਦਾ ਤੇ ਤੂੜੀ ਦਾ ਵੀ ਨਹੀਂ ਟੁੱਟਦਾ ਏਡੀ ਜਲਦੀ। ਯਾਨੀ ਕਿ ਉਹਨੂੰ ਇਕੱਠਿਆਂ ਜਿਹੜਾ ਟੋਕੇ ਦੇ ਵਿੱਚ ਕੁੱਤਰ ਕੇ ਕਮਾਦ ਨੂੰ ਕੁਤਰ ਕੇ ਤੇ ਤੂੜੀ ਵਿੱਚ ਮਿਕਸ ਨਹੀਂ ਪਾਣੀ। ਅੱਛਾ, ਪਾਓਗੇ ਤਾਂ ਨੁਕਸਾਨ ਹੈ। ਹਾਂਜੀ ਇਹ ਤਜਰਬਾ ਕਰ ਚੁੱਕੇ ਹੋ ਤੁਸੀਂ? ਹਾਂਜੀ। ਤੇ ਫਿਰ ਉਹਦਾ ਕੀ ਹੱਲ ਹੈ? ਉਹਦਾ ਹੱਲ ਇਹ ਹੀ ਹੈ ਕਿ ਜਿਹੜਾ ਨਾ ਉਹਨੂੰ ਇhtiyat ਜ਼ਰੂਰੀ ਹੈ। ਯਾਨੀ ਕਮਾਦ ਫਿਰ ਕਦੋਂ ਪਾਈਏ ਤੇ ਕਣਕ ਕਦੋਂ ਪਾਈਏ? ਕਮਾਦ ਪਹਿਲੇ ਪਾ ਲਓ, ਜੇ ਤੂੜੀ ਕੋਲ ਹੈ ਕਈ ਤੇ ਉਹਨੂੰ 10 ਦਿਨ ਪਿੱਛੇ ਕਰ ਲਓ, ਟਾਈਮ ਲੰਘਾਉਣ ਲਈ। ਇੰਜ ਨਹੀਂ ਹੋ ਸਕਦਾ ਕਿ ਸਵੇਰ ਕਮਾਦ ਪਾ ਲਈਏ ਰਾਤ ਨੂੰ ਕਣਕ ਪਾ ਲਈ? ਕਿਉਂਕਿ ਫਿਰ ਉਹੀ ਰੁਟੀਨ ਅੰਦਰ ਤੇ 3-4 ਦਿਨ ਰਹਿੰਦੀ ਹੈ ਇਹਨਾਂ ਦੇ ਗੁਜ਼ਾਰ ਡੰਗਰਾਂ ਦੇ। ਇਹ ਤੁਸੀਂ ਇੱਕ ਨਵੀਂ ਗੱਲ ਸੁਣਾ ਰਹੇ ਹੋ ਕਿ ਅਗਰ ਕਮਾਦ ਔਰ ਕਣਕ ਇਕੱਠੀ ਪਾਈਏ ਤਾਂ ਜਾਨਵਰਾਂ ਦੇ ਨੁਕਸਾਨ ਦੇ। ਹਾਂਜੀ। ਠੀਕ ਹੋ ਗਿਆ। ਦੁੱਧ ਤੁਹਾਡੀ ਇਸ ਟਾਈਮ ਜਿਹੜੀ ਮੱਝ ਹੈ ਜਾਂ ਗਾਈ ਹੈ, ਮੱਝ ਵੀ ਤਾਂ ਗਾਈ, ਮੈਕਸਿਮਮ ਕਿੰਨਾ ਦੇ ਰਹੇ ਨੇ? ਮੈਕਸਿਮਮ 3 ਤੋਂ 4 ਮਣ ਨਹੀਂ ਸਾਰੀਆਂ। ਨਹੀਂ ਇੱਕ ਮੱਝ ਜਿਹੜੀ ਹੈ ਮੈਕਸਿਮਮ ਜ਼ਿਆਦਾ ਤਾਂ ਦੁੱਧ ਕਿੰਨਾ ਦਿੰਦੀ ਹੈ ਵੀ ਜਿਹੜੀ ਚੰਗੀ ਸਭ ਤੋਂ ਮੱਝ ਤੁਹਾਡੀ? ਚੰਗੀ ਜਿਹੜੀ ਹੈ ਨਾ ਉਹ 16 ਕਿਲੋ ਤੇ 12 ਕਿਲੋ। ਗਾਈ ਜਿਹੜੀ ਹੈ? ਗਾਂ ਜਿਹੜੀ ਹੈ ਨਾ 18-19 ਕਿਲੋ। ਗਾਈ ਦਾ ਦੁੱਧ ਨਹੀਂ ਵਿਕਦਾ, ਤੁਸੀਂ ਕਿਉਂ ਰੱਖੀਆਂ ਨੇ? ਮੈਂ ਰੱਖੀਆਂ ਨੇ, ਮੇਰਾ ਵਿਕਦਾ ਪਿਆ। ਸਿਟੀ ਦੇ ਵਿੱਚ ਵਿਕ ਜਾਂਦਾ, ਸ਼ਹਿਰ 'ਚ? ਹਾਂਜੀ। ਇਕੱਠਾ ਕਰਕੇ ਵੇਚਦੇ ਹੋ ਜਾਂ ਅਲੱਗ-ਅਲੱਗ? ਨਹੀਂ, ਮੈਂ ਮਿਕਸ ਦੇ ਰਿਹਾ 100 ਤੇ 10 ਰੁਪਏ ਕਿਲੋ। ਜਿਹੜਾ ਹਾਲਸ ਮੱਝ ਦਾ ਹੈ, ਉਹਦਾ ਕੀ ਰੇਟ ਹੈ? ਉਹਦਾ 100 ਤੇ 20 ਰੁਪਏ ਦਾ। 120 ਵਿਕਦਾ ਹੈ? ਹਾਂਜੀ। ਔਰ ਮਿਕਸ ਕਰਕੇ 110 ਦਾ? ਹਾਂਜੀ। ਹਾਲੀ ਗਾਈ ਦਾ? ਹਾਂਜੀ। ਹਾਲੀ ਗਾਂ ਦਾ ਜਿਹੜਾ ਨਾ ਉਹ 80 ਰੁਪਏ ਕਿਲੋ। ਟੋਟਲ ਕਿੰਨਾ ਦੱਸਿਆ ਜੇ ਤੁਹਾਡਾ, ਕਿੰਨਾ ਮਣ ਦੁੱਧ ਬਣਦਾ ਡੇਲੀ ਦਾ? 3 ਮਣ। ਲਹਿਰੀਆਂ ਕਿੰਨੇ ਨੇ ਡੰਗਰ ਵਿੱਚ, ਮੱਝਾਂ ਵੀ ਤੇ ਗਾਵਾਂ ਵੀ, ਔਰ ਖਾਂਗੜੀਆਂ ਕਿੰਨੀਆਂ ਨੇ? ਖਾਂਗੜੀਆਂ ਜਿਹੜੀਆਂ ਨੇ ਉਹ 5 ਡੰਗਰ ਜਿਹੜੇ ਨੇ ਖਾਂਗੜੇ ਨੇ, ਦੂਸਰੇ 5 ਜਿਹੜੇ ਨੇ ਦੁੱਧ ਦੇ ਰਹੇ। ਉਹ ਸਾਰੇ ਜਿਹੜੇ ਨੇ ਦੁੱਧ ਦੇ ਰਹੇ ਨੇ 5 ਜਿਹੜੇ ਨੇ। ਹਾਂਜੀ। ਔਰ ਪੰਜਾਂ ਡੰਗਰਾਂ ਨੂੰ ਤੁਹਾਡਾ ਕਿੰਨਾ ਹੋ ਜਾਂਦਾ ਹੈ? 2 ਮਣ? ਹਾਂਜੀ। 3 ਮਣ। 3 ਮਣ। ਮਾਸ਼ਾਅੱਲਾ, 5 ਡੰਗਰਾਂ ਨੂੰ 3 ਮਣ ਤੁਸੀਂ ਦੁੱਧ ਲੈ ਰਹੇ ਹੋ, ਤਾਂ ਮਤਲਬ ਤੁਹਾਡੀ ਐਵਰੇਜ ਬਹੁਤ ਅੱਛੀ ਹੈ। ਸੇਵਾ ਵੀ ਕਰ ਰਹੇ ਹੋ ਤੇ ਮੇਵਾ ਵੀ ਖਾ ਰਹੇ ਹੋ। ਹਾਂਜੀ। ਅੱਛਾ, ਹੁਣ ਇਹ ਜਿਹੜਾ ਤੁਹਾਡਾ ਖਰਚ ਹੈ ਉਹ ਕਿੰਨਾ ਆਉਂਦਾ ਇਹਨਾਂ ਡੰਗਰਾਂ ਤੇ? ਇਹਨਾਂ ਦਾ ਖਰਚ ਜਿਹੜਾ ਨਾ 15 ਦਿਨਾਂ ਬਾਅਦ ਅਸੀਂ ਤੂੜੀ ਲਿਆ ਰਹੇ ਹਾਂ, ਕੋਈ 36,000 ਰੁਪਏ ਦੀ ਆਈ। 50-55 ਮਣ ਤੂੜੀ ਖਾ ਜਾਂਦੇ ਨੇ 15 ਦਿਨਾਂ ਦੇ ਵਿੱਚ। ਵੇਖੋ, ਤੁਸੀਂ ਕਿਹਾ ਕਿ 3 ਮਣ ਜਿਹੜਾ ਤੁਹਾਡਾ ਦੁੱਧ ਡੇਲੀ ਦਾ ਬਣਦਾ ਹੈ, ਇਹ ਤੁਹਾਡਾ ਹੋ ਗਿਆ ਤਕਰੀਬਨ 100 ਤੇ ਕਾਫੀ ਹੋ ਗਿਆ 12 ਕਿਲੋ। ਨਹੀਂ, 1 ਮਿੰਟ, 120 ਕਿਲੋ ਹੋ ਗਿਆ। ਹਾਂਜੀ। 120 ਕਿਲੋ ਦਾ ਅਗਰ ਸਿੱਧਾ ਹਿਸਾਬ ਲਾਈਏ ਤੇ ਇਹ 12,000 ਬਣ ਗਿਆ ਨਾ ਡੇਲੀ ਦਾ। ਹਾਂਜੀ। ਹੁਣ ਇਹ 12,000 ਵਿੱਚੋਂ ਕਿੰਨਾ ਤੁਸੀਂ ਡੰਗਰਾਂ ਤੇ ਲਾਉਂਦੇ ਹੋ? ਇਹਨਾਂ ਤੇ ਲੱਗਦਾ ਪਿਆ ਕੋਈ 8,000 ਰੁਪਇਆ, 4,000 ਬਚਤ। 8,000 ਕਿਉਂ ਲੱਗਦਾ ਪਿਆ? ਇਹਨਾਂ ਦੀ ਤੂੜੀ ਵੀ ਮਹਿੰਗੀ ਜੇ, ਅੱਛਾ। ਜਿਹੜੀ ਪਾਉਂਦੇ ਆ। ਥੋੜੀ ਤੁਸੀਂ ਸਾਲ ਦੀ ਇਕੱਠੀ ਨਹੀਂ ਕਰ ਲੈਂਦੇ? ਨਹੀਂ, ਪਹਿਲੇ ਘਰ ਹੀ ਦੀ ਸੀ, ਹੁਣ ਨਹੀਂ ਹੁੰਦੀ। ਕਿਉਂ? ਕਿਉਂਕਿ ਗੁੰਜਾਇਸ਼ ਕੋਲ ਉਨੀ ਕੁ ਹੁੰਦੀ ਏ ਕਿ ਬੰਦਾ ਟਾਈਮ ਗੁਜ਼ਾਰਾ ਕੁਝ ਕਰਦਾ, ਕੁਛ ਜਿਹੜਾ ਨਾ ਜਗ੍ਹਾ ਘੱਟ ਏ। ਨਹੀਂ, 4,000 ਮਾਸ਼ਾਅੱਲਾ ਦੁੱਧ ਦੀ ਮੱਝ 'ਚ ਬਚਤ ਆ ਗਈ ਨਾ। ਤੇ ਤੁਹਾਡੇ ਛੋਟੇ ਵੀ ਤੇ ਕਾਫੀ ਸਾਰੇ ਜਾਨਵਰ ਐਸੇ ਹੀ ਖੁਰਾਕ ਤੇ ਪਾਲਦੇ ਨੇ ਤੇ ਬਿਲਕੁਲ। ਜਿਸ ਤਰ੍ਹਾਂ ਉਹ ਬਚਤ ਇਸ ਤੋਂ ਇਲਾਵਾ ਨੇ, ਉਹ ਸਾਲਾਨਾ ਜਾਂ 6 ਮਹੀਨੇ ਬਾਅਦ ਉਹ ਅਲੱਗ ਹੈ? ਉਹ ਐਕਸਟਰਾ ਹੈ। ਹਾਂਜੀ। ਇਹਨੇ ਸਿਰਫ ਦੁੱਧ ਦੀ ਬਚਤ ਹੈ। ਦੁੱਧ ਦੀ ਵਜ੍ਹਾ ਉਹਨਾਂ ਦੀ ਕਿੰਨੀ ਕੋਈ ਆਂਦੀ? ਉਹਨਾਂ ਨੂੰ ਵੇਚਨੇ ਆਹੀ ਅੱਗੇ ਪਿਛਲੇ ਦਿਨਾਂ 'ਚ ਵੇਚੇ ਨੇ ਕੋਈ 1.5-2 ਲੱਖ ਰੁਪਏ ਦੇ 4 ਜਾਨਵਰ। ਅੱਛਾ। ਤੇ ਪੱਠਾ ਛੱਠਾ ਜਿਹੜਾ ਲਿਆਂਦੇ ਹੋ ਉਹ ਆਪਣੀ ਹੈ ਜ਼ਮੀਨ? 4 ਕਿੱਲੇ ਸਾਡੀ ਆਪਣੀ ਬਕਾਇਆ, ਹਾਂ ਠੇਕੇ ਤੇ ਲੈ। 4 ਕਿੱਲੇ ਕਾਫੀ ਨਹੀਂ ਹੁੰਦੀ? ਨਹੀਂ, ਇੰਨਿਆਂ ਡੰਗਰਾਂ ਲਈ ਕਾਫੀ ਨਹੀਂ। ਠੀਕ ਹੋ ਗਿਆ। ਅੱਛਾ, ਬੜੀਆਂ ਸਾਰੀਆਂ ਗੱਲਾਂ ਤੁਹਾਨੂੰ ਅਸੀਂ ਪੁੱਛ ਚੁੱਕੇ ਹਾਂ, ਕੁਝ ਸਵਾਲ ਸਾਡੇ ਜ਼ਾਹਰ ਰਹਿ ਵੀ ਗਏ ਹੋਣਗੇ। ਕੋਈ ਐਸੀ ਗੱਲ ਜਿਹੜੀ ਅਸੀਂ ਨਹੀਂ ਪੁੱਛ ਸਕੇ ਔਰ ਤੁਸੀਂ ਦੱਸਣਾ ਚਾਹੋ ਸਾਡੇ ਨਾਜ਼ਰੀਨ ਨੂੰ, ਉਹ ਆਪਣੇ ਤੌਰ ਤੇ ਜਾਂ ਸਦਕਾ ਜਾ ਰਹੀ ਹੈ, ਕੋਈ ਮਸ਼ਵਰਾ ਐਸਾ ਦੱਸ ਦਿਓ। ਸਾਡੇ ਲਈ ਤੇ ਇਹ ਹੀ ਨੌਜਵਾਨਾਂ ਨੂੰ ਜਿਹੜਾ ਨਾ ਇਹੀ ਚਾਹੀਦਾ ਕਿ ਡੰਗਰ ਛਕਣ ਰੱਖਣ, ਕੰਮਕਾਜ ਕਰਨ, ਆਪਣੇ ਮਾਂ ਪਿਓ ਦਾ ਹੈਲਪ ਕਰਨ, ਤੇ ਉਹਨਾਂ ਲਈ ਜਿਹੜਾ ਨਾ। ਯਾਨੀ ਤੁਸੀਂ ਨੌਜਵਾਨਾਂ ਨੂੰ ਮੁਹਾਤਬ ਹੋ ਕੇ ਕਹਿ ਰਹੇ ਹੋ ਕਿ ਫਾਰਗ ਨਾ ਰਹਿਣ, ਹਾਂਜੀ। ਉਹ ਅਗਰ ਕੁਝ ਨਹੀਂ ਕਰ ਸਕਦੇ ਤੇ ਇਹ ਕੰਮ ਕਰ ਲੈਣ। ਹਾਂਜੀ। ਘੱਟ ਤੋਂ ਘੱਟ ਕਿੰਨੇ ਡੰਗਰਾਂ ਤੋਂ ਕੰਮ ਸ਼ੁਰੂ ਕਰਨ? 3 ਤੋਂ 4 ਡੰਗਰ ਸ਼ੁਰੂ ਕਰ ਲੈਣ, ਤੇ ਗੁਜ਼ਾਰਾ ਘਰ ਦਾ ਚੱਲ ਜਾਏਗਾ? ਬਿਲਕੁਲ ਚੱਲ ਜਾਏਗਾ। ਅਗਰ ਬਿਲਫਰਜ਼ ਕੋਈ ਸ਼ਖਸ 3 ਤੋਂ 4 ਡੰਗਰ ਰੱਖ ਲੈਂਦਾ ਹੈ, ਲਹਿਰੀਆਂ ਮੱਝਾਂ ਰੱਖ ਲੈਂਦਾ ਸ਼ੁਰੂ ਤੋਂ, ਤੇ ਉਹ ਕਿੰਨਾ ਕੁ ਦਾ ਮਹੀਨੇ ਦਾ ਜਿਹਨਾਂ ਉਹਨੂੰ ਇਨਕਮ ਆਈਏਗੀ ਤੁਹਾਡੀ ਨਜ਼ਰ 'ਚ?
ਦੁੱਧ ਜੇ ਤੇ ਉਹਨਾਂ ਨੇ 10-10 ਕਿਲੋ ਵੇ ਕਰ ਦਿੰਦੀਆਂ 10 ਕਿਲੋ ਵੀ ਦੇਣ ਤੇ ਰੋਜ਼ ਦਾ 10000 ਰੁਪਇਆ ਕਿ ਨਾ ਬਣ ਜਾਂਦਾ 100 ਰੁਪਏ 1000 ਰੁਪਇਆ ਬਣਿਆ ਨਾ 10 ਕਿਲੋ ਦੁੱਧ ਦਾ ਹਾਂਜੀ 100 ਰੁਪਏ ਵੀ ਵੇਚਿਆ ਜਾਏ ਹੂੰ ਉਹ 1000 ਰੁਪਏ ਦਾ ਟਾਈਮ ਦਾ ਦੁੱਧ ਵੇਚਦਾ। ਠੀਕ ਹੋ ਗਿਆ, ਬਹੁਤ ਸ਼ੁਕਰੀਆ ਜੀ, ਤੁਸੀਂ ਬੜੀ ਮੁਫੀਦ ਗੱਲਬਾਤ ਸਾਨੂੰ ਸੁਣਾਈ ਹੈ ਔਰ ਆਖਰ ਤੇ ਤੁਸੀਂ ਨੌਜਵਾਨਾਂ ਨੂੰ ਵੀ ਮੋਟੀਵੇਟ ਕੀਤਾ ਹੈ ਕਿ ਬਈ ਉਹ ਫਾਰਗ ਨਾ ਰਹਿਣ, ਉਹ ਕਾਰੋਬਾਰ ਚਾਹਣ, ਉਹ ਕੰਮ ਕਰਨ, ਆਪਣੇ ਵਾਲਦੈਨ ਦੀ ਜਿਹੜੀ ਖਿਦਮਤ ਕਰਨ। ਆਪਣਾ ਨੰਬਰ ਸ਼ੇਅਰ ਕਰ ਦਿਓ ਸਾਡੇ ਨਾਲ ਤਾਂ ਕਿ ਜਿਹੜੇ ਨੌਜਵਾਨ ਤੁਹਾਡੇ ਕੋਲ ਮਸ਼ਵਰੇ ਦੇ ਤੌਰ ਤੇ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਨੇ ਜਾਂ ਸ਼ੌਕ ਰੱਖਦੇ ਨੇ, ਆਪਣਾ ਨੰਬਰ ਬੋਲਿਓ। 0307 640 99 22। ਅਲੀ ਮੀਆਂ ਬਹੁਤ ਸ਼ੁਕਰੀਆ ਜੀ, ਜਜ਼ਾਕੱਲਾ, ਅਸਲਾਮ ਵਾਲੇਕੁਮ।